ਜਿੱਥੇ ਰੋਜਰ ਡੇਵਿਡ, ਜਿਨ੍ਹਾਂ ਨੂੰ ਆਪਾਂ ਬੋਹੇਮੀਆ ਦੇ ਨਾਮ ਨਾਲ ਵੀ ਜਾਣਦੇ ਹਾਂ, ਇੱਕ ਪਾਕਿਸਤਾਨੀ ਅਮੈਰੀਕਨ ਰੈਪਰ ਨੇ ਅਤੇ ਦੇਸੀ ਹਿਪ ਹੌਪ ਨੂੰ ਇਨਵੈਂਟ ਕਰਨ ਵਾਲੇ ਅਤੇ ਇਹਨਾਂ ਦੇ ਰੈਪ ਦੀ ਪੂਰੀ ਦੁਨੀਆ ਦੀਵਾਨੀ ਹੈ। ਇਹਨਾਂ ਨੇ ਆਪਣੇ ਰੈਪ ਦਾ ਸਿੱਕਾ ਨਾ ਸਿਰਫ ਬੋਲੀਵੁੱਡ ਵਿੱਚ ਜਮਾਇਆ, ਬਲਕਿ ਬੋਲੀਵੁੱਡ ਅਤੇ ਹਾਲੀਵੁੱਡ ਵਿੱਚ ਵੀ ਆਪਣੀ ਇੱਕ ਵੱਖਰੀ ਪਹਿਚਾਣ ਬਣਾ ਕੇ ਆਪਣਾ ਕਰੀਅਰ ਸੈੱਟ ਕੀਤਾ। ਉੱਥੇ ਹੀ ਦੂਜੇ ਪਾਸੇ ਦੀਪ ਜੰਡੂ, ਜੋ ਕਿ ਇੱਕ ਪ੍ਰੋਫੈਸ਼ਨਲ ਸਿੰਗਰ, ਵੋਕਲਿਸਟ ਅਤੇ ਮਿਊਜ਼ਿਕ ਡਾਇਰੈਕਟਰ ਨੇ ਅਤੇ ਆ ਗਿਆ ਨੀ ਉਹੀ ਬਿੱਲੋ ਟਾਈਮ ਵਰਗੀ ਹਿੱਟ ਟੈਗਲਾਈਨ ਦੇ ਕੇ ਮਿਊਜ਼ਿਕ ਇੰਡਸਟਰੀ ਵਿੱਚ ਆਪਣੀ ਜਗ੍ਹਾ ਬਣਾਈ। ਅਤੇ ਬਾਅਦ ਵਿੱਚ ਦੋਵਾਂ ਨੇ ਮਿਲ ਕੇ ਵੀਡ ਦਾ ਸਰੂਰ, MTB ਕੇ ਛੱਲਾ ਅਤੇ ਗੇਮ ਟਾਈਮ ਵਰਗੇ ਸੁਪਰ ਡੁਪਰ ਹਿੱਟ ਗਾਣੇ ਦੇ ਕੇ ਆਪਣੀ ਜੋੜੀ ਦਾ ਜਲਵਾ ਪੰਜਾਬੀ ਇੰਡਸਟਰੀ ਵਿੱਚ ਬਿਖੇਰਿਆ। ਤੇ ਇੱਕ ਵਾਰ ਫਿਰ ਤੋਂ ਲੈ ਕੇ ਆ ਰਹੇ ਨੇ ਆਪਣਾ ਨਵਾਂ ਗਾਣਾ ਗੁੱਡ ਲਾਈਫ ਅੰਡਰ ਸਪੀਡ ਰਿਕਾਰਡਸ ਪ੍ਰੋਡਕਸ਼ਨ। ਇਸ ਗਾਣੇ ਦੇ ਮਿਊਜ਼ਿਕ ਕੰਪੋਜ਼ਰ ਦੀਪ ਚੰਡੂ ਨੇ ਤੇ ਲਿਰਿਕਸ ਲਿਖੇ ਨੇ ਲੈਲੀ ਮੁੰਡੀ ਨੇ ਤੇ ਇਸਦੀ ਰਿਲੀਜ਼ਿੰਗ ਡੇਟ 6 ਜਨਵਰੀ 2018 ਹੈ। ਹੁਣ ਦੇਖਣਾ ਇਹ ਹੈ ਕਿ ਇਹਨਾਂ ਦੀ ਜੋੜੀ ਇਸ ਗਾਣੇ ਵਿੱਚ ਵੀ ਆਪਣਾ ਕਮਾਲ ਬਰਕਰਾਰ ਰੱਖਦੀ ਹੈ ਜਾਂ ਨਹੀਂ। ਫਾਰ ਮੋਰ ਬਾਲੀਵੁੱਡ ਐਂਡ ਪੋਲੀਵੁੱਡ ਅਪਡੇਟ ਸਬਸਕ੍ਰਾਈਬ ਆਰ ਚੈਨਲ ਸਵੇਰਾ ਸਟਾਰ ਟਾਕਸ।